ਆਪ ਖੇਡ ਕੇ ਮਦੀ ਦਾ ਖੜਿਆ ਗਿਆ ਗੁਲਾਬ ਜਿੱਥੇ ਅੱਜ ਦੁਨੀਆਂ ਭਰ ਦੇ ਚੋਟੀ ਦੇ ਖਿਡਾਰੀ ਜਿਹੜੇ ਪੁੱਜ ਗਏ ਆ। ਬੱਚਿਆਂ ਦਾ ਇੱਕ ਸੋ ਮੈਚ ਕਰਵਾਇਆ ਜਾ ਰਿਹਾ। ਇਸ ਅਕੈਡਮੀ ਦੀ ਗੱਲ ਕਰੀਏ, ਜਿਵੇਂ ਕਹਿ ਦਈਏ ਵੀ ਥੋੜੇ ਸਮੇਂ ਦੇ ਵਿੱਚ ਇੱਕ ਬਹੁਤ ਵੱਡਾ ਨਾਂ ਕਮਾਉਣਾ ਹੋਵੇ ਉਹ ਗੱਲ ਕਰ ਦਿੱਤੀ ਹੈ ਸਾਡੀ ਬਾਈ ਪ੍ਰੀਤਮ ਕੌਰ ਜੀ। ਤੇ ਜੇ ਗੱਲ ਕਰੀਏ ਨਾ ਪੰਜਾਬ ਹਰਿਆਣਾ ਰਾਜਸਥਾਨ ਬਠਿੰਡਾ ਮੋਗਾ ਪੰਜਾਬ ਦੇ ਕੋਨੇ ਕੋਨਿਆਂ ਦੀ ਗੱਲ ਕਰੀਏ ਵੀ ਕੋਈ ਗਿਣਤੀ ਮਿਣਤੀ ਨਹੀਂ ਹੋ ਸਕਦੀ ਆ ਪਹਿਲਾਂ ਦੀ ਆਖਰ ਦੇ। ਜਿਹੜਾ ਜੀ ਘੱਟੋ ਘੱਟ 2 ਸਾਲ ਦੇ ਕਰੀਬ ਬੱਚਾ ਸਾਵਨ ਸਟਰੈਕਟਰ ਲਗਾਉਣਾ ਕੋਈ ਮਾੜੀ ਮੋਟੀ ਗੱਲ ਨਹੀਂ। ਇੱਥੇ ਟਰੈਕਟਰਾਂ ਦੇ ਟਰੈਕਟਰ ਲੋਕ ਰਖਾਈਆਂ ਦੇ ਚੱਕੀ ਫਿਰਦੇ ਆ, ਪਰ ਆਹ ਸਾਡੇ 2 ਸਾਲ ਜਿਹਨਾਂ ਨੇ ਜਿਹਨੇ ਕਹਿ ਵੀ ਇੱਕ ਗਰੀਬ ਘਰ ਦੇ ਬੱਚਿਆਂ ਦੀ ਮਿਹਨਤ ਦਾ ਮੁੱਲ ਪਾਇਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਬੱਚੇ ਨੂੰ ਖਾ ਜਾਂਗੇ ਖਿਲਾਵਾਂਗੇ ਫਿਰ ਯਾਦ ਕਰੇਗਾ।